टीवी पंजाब देखण वाले सारे दर्शकों का एक बार फिर स्वागत है जी। मैं हाँ मनदीप सिंह टुट ते लैके हाजिर हाँ एक बार फिर साड़ी खास पेशकश जिहदे विच असीं करदे हाँ खास खास खबरां ते चर्चा। ते अज फिर मेरे नाल बने होए ने मेरे सहयोगी जसवीर जी। जसवीर जी बहुत बहुत स्वागत है जी तुहाडा। बहुत बहुत शुक्रिया मनदीप जी और टीवी पंजाब देखने वाले तमाम व्यूवर्स नू सत श्री अकाल आदाब नमस्कार। जी जसवीर जी आपां 2 दिन तो गल कर रहे हैं कैबिनेट मंत्री साधु सिंह धर्मसोत होना की काफ़ी चर्चा है उन्हों की, तो सुनिया कि विरोधी जिहड़े आ उह वी कहिंदे वी चर्चा असी करनी है तो करनी सिर्फ साधु सिंह धर्मसोत होना की है, चाहे जो मर्जी हो जाए। की अपडेट है जी हुण? दरअसल कोई शक नहीं है कि एक घोटाला आ पोस्ट मैट्रिक जी स्कॉलरशिप दे विच गरीब विद्यार्थियों का हक मारिया गया और जे ये हक मारिया गया जे घोटाला बहुत वड्डा आ मंत्री वालों कीता गया ते मंत्री दे उत्ते कारवाई भी होनी चाहीदी है क्योंकि जदों इन्हां घोटालिया दे विच मंत्रियों के उत्ते कारवाइया नहीं होंदिया ते फिर बाकियों नूं थोड़ा जिहा हौसला मिलता कि असीं भी कर लईए ते सानूं कहिड़ा कोई फर्क पैणा है, साडी कहिड़ा किसी ने लत तोड़ लैणी आ। सो बहुत जी लाजमी है इस मामले का इसे तरीके नाल भखणा। पर जदों असीं देखदे हां कि विरोधी पार्टियां इस मामले दे हल वल किदां तुरदियां पईआं ने, विरोधी पार्टियां इस मामले नूं लै के किस तरीके नाल लिया रही हैं, वह सारियां चीज़ां जिहड़ियां दसदियां ने कि इहदे उत्ते पोस्ट मैट्रिक स्कॉलरशिप घोटाले नूं लै के संजीदगी घट ते इस घोटाले दे पाणी दे विच अपनी सियासी बिजाई करन दी ज़्यादा कोशिश सियासी पार्टियां वल्लों कीती जांदी आ। हुण जदों धर्मसोत होरां दा मामला देखदे हां हाले उन्होंने उत्ते इल्जाम तय नहीं हुए, हजे जांच होनी है, बहुत सारिया चीजा ने अजे वह निकल के सामने आनी है। जे तय हो जाते हैं जे सच साबित हो जाता कि घोटाला किया तो लाजमी तौर पर उन्होंने अहदे तो किनारे किया जाना चाहिए आ, ये कोई शक नहीं है, तो उस तो बाद सज़ा भी मिलनी चाहिए है। पर अजे तक इतों तक गल पहुंची नहीं क्योंकि असी मीडिया ट्रायल नहीं करते, असी इतने किसी के उत्ते फतवे जारी नहीं करते कि वह जोड़ा घोटालेबाज आने आ करता। जब तक तथ्य ते सच निकल के सामने नहीं आते जांच दे विचों तद तक कोई बहुती गल शादी नाल नहीं की जा सकती। पर जदों असीं विरोधी पार्टियां की सियासत देखते हैं तो उत्थे कई सवाल जरूर उठते हैं। हुण साधु सिंह धर्मसोत का हलका किहड़ा है? हलका हैगा नाभा। जिला किहड़ा है? जिला हैगा पटियाला। जदों नाभे का एक विधायक जिहड़ा मंत्री बनया होया जिला उहदा पटियाला आ, घोटाला जे उहने कीता आ कथित तौर पर, तो उहदे खिलाफ आवाज बुलंद करनी आ विरोधी पार्टियां ने, तो फिर कित्थे होना चाहिए आ? होना चाहिए नाभे दे विच, ताकि नाभे दे लोकां ने जिन्होंने चुनिया आ उहनूं उहनां नूं पता लग सके कि यह साडे चुने हुए नुमाइंदे ने की कीता आ, जे उह सच्ची ही जिहड़ा दोषी है इस मामले दे विच जिले दे विच पता लग सके। ते हुण आम आदमी पार्टी ते अकाली दल कर की रहे आ? लगातार जिहड़े रोस प्रदर्शन मनदीप जी हो रहे आ जलंधर हो रहे आ, नाभे दे विच ते जलंधर दे विच वक्फा देख लो किन्ना आ। जलंधर दे विच करन दा रोस प्रदर्शन की मकसद आ? मकसद सीधा आ कि सियासत इत्थे चमकदी ज्यादा नजर आउंदी। क्यों? क्योंकि दुआबा जिहड़ा आ उह दलित वोट बैंक दी जिहड़ी आ कह सकदे कि जरखेज जमीन है। 20 सीटां ने जलंधर जिले के आस पास दियां, जिहदे विचों 9 सीटां दे उत्ते जिहड़ा आ उह जिहड़े रिजर्व उम्मीदवार उतरदे ने, और ये दो इत्थे लोक सभा दियां सीटां जिहड़ियां सीधे तौर पर आपां गल कर लईए हुशियारपुर दी ते जलंधर दी, इन्हां दो सीटां दे उत्ते आम आदमी पार्टी दे संदर्भ च जे गल करिए तां 2014 दे विच दो चेहरे जिहड़े नवें उतारे गए सीगे, सारे जणे जाणदे आ, ज्योतिमान अक्षरा ते यामिनी गोमर, जिहड़े हुशियारपुर तों चोण लड़े सी। 2 लाख तो वध वोटां इन्होंने हासिल कीतियां सी ते आम आदमी पार्टी नूं लगदा आ कि जे असीं ओ अणजाणे चेहरे बेपछाणे चेहरे जिहड़े आ उत्थे उम्मीदवार उतार के ते इन्नियां वोटां हासिल कर सकदे आ, क्योंकि दलित प्रभावित खेतर आ इह सारा, ते इत्थे पोस्ट मैट्रिक स्कॉलरशिप दी जदों दलित विद्यार्थियों की गल करांगे ते साडी सियासत चमकेगी, सानूं इत्थों जीवन दान 2022 दे लई जिहड़ा मिल सकदा, इस करके जी आम आदमी पार्टी भी कोशिश कर रही है कि इत्थे वध तो वध प्रदर्शन किए जाण, ताकि जिहड़े इस धिर नूं लगे कि असीं उहनां लई गल करदे आ, असीं उहनां लई खड़दे लड़दे नजर आ रहे हैं। यही हाल अकाली दल दा है, वह भी इत्थे ज्यादा रोस प्रदर्शन करदे आ, कदी पवन कुमार टीनू हुरी आ जांदे, कदी गुरप्रताप सिंह वडाला हुरी आ जांदे, कदी कोई आ जांदा, कदी कोई आ जांदा, सो वह सारे भी इत्थे ही धरने प्रदर्शन करदे। हाल तां यह है आम आदमी पार्टी दे वल्लों बीबी बलजिंदर कौर तलवंडी सब तों उठ के जलंधर धरना देण आउंदी है जी, यही हाल जिहड़ा आ अकाली दल का भी आ। अकाली दल के वलों भी यूथ अकाली दल के जिहड़े प्रधान ने बंटी रोमाणा वो कई बार जलंधर के विच आण के रोस मुजहरे भी कर चुके आ, प्रैस कॉन्फ्रेंसा भी कर चुके आ,
ਇਹੀ ਮੁੱਦਿਆਂ ਨੂੰ ਲੈ ਕੇ ਵਾਰ ਵਾਰ ਆਵਾਜ਼ ਵੀ ਬੁਲੰਦ ਕੀਤੀ ਜਾ ਰਹੀ ਹੈ। ਸੋ ਸਿੱਧੇ ਤੌਰ ਤੇ ਕਹਿ ਸਕਦੇ ਕਿ ਇਹ ਦੋ ਪਾਰਟੀਆਂ ਤਾਂ ਆਪਣੀ ਸਿਆਸਤ ਚਮਕਾਉਣ ਦੇ ਚੱਕਰ ਦੇ ਵਿੱਚ ਇਸ ਮੁੱਦੇ ਨੂੰ ਆਪਣੇ ਲਈ ਲਾਹੇਵੰਦ ਦੇਖਦੇ ਹੋਏ ਲਗਾਤਾਰ ਉਠਾ ਰਹੀਆਂ ਨੇ। ਕੋਈ ਸ਼ੱਕ ਨਹੀਂ ਵਿਰੋਧੀ ਪਾਰਟੀਆਂ ਨੂੰ ਆਵਾਜ਼ਾਂ ਬੁਲੰਦ ਕਰਨੀਆਂ ਚਾਹੀਦੀਆਂ, ਕੋਈ ਸ਼ੱਕ ਨਹੀਂ ਕਿ ਇਹਨਾਂ ਦਾ ਫਰਜ਼ ਬਣਦਾ ਹੈ ਕਿ ਜੇ ਕੋਈ ਇਦਾਂ ਦਾ ਮਸਲਾ ਖੜਾ ਹੁੰਦਾ ਤੇ ਉਸ ਮਸਲੇ ਨੂੰ ਉਠਾਇਆ ਜਾਵੇ। ਪਰ ਜਦੋਂ ਤੁਸੀਂ ਉਸ ਹਲਕੇ ਤੋਂ ਪਰਾਂ ਹੋ ਕੇ ਇਸ ਤਰੀਕੇ ਨਾਲ ਆਵਾਜ਼ਾਂ ਚੁੱਕਦੇ ਹੋ, ਦੇਖਦੇ ਹੋ ਕਿ ਕਿਹੜਾ ਮੁੱਦਾ ਕਿੱਥੇ ਜ਼ਿਆਦਾ ਭੱਖ ਸਕਦਾ ਤੇ ਕਿੱਥੇ ਜ਼ਿਆਦਾ ਲਾਹਾ ਮਿਲ ਸਕਦਾ, ਤੇ ਫਿਰ ਮੈਨੂੰ ਲੱਗਦਾ ਹੈ ਕਿ ਸਿਆਸਤ ਕੁਝ ਜ਼ਿਆਦਾ ਸਿਖਰ ਦੇ ਵੱਲ ਜਾਂਦੀ ਨਜ਼ਰ ਆ ਰਹੀ ਹੈ। ਸਾਧੂ ਸਿੰਘ ਧਰਮਸੋਤ ਨਾਲ ਕੀ ਹੁੰਦਾ ਆ, ਜਾਂਚ ਦੇ ਵਿੱਚ ਕੀ ਨਿਕਲ ਕੇ ਆਉਂਦਾ ਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਸਤੀਫਾ ਲੈਂਦੀ ਹੈ ਨਹੀਂ ਲੈਂਦੀ, ਅਕਾਲੀ ਦਲ ਕਹਿੰਦਾ ਇਸ ਮਾਮਲੇ ਦੀ CBI ਜਾਂਚ ਹੋਣੀ ਚਾਹੀਦੀ ਆ, ਹੁੰਦੀ ਹੈ ਨਹੀਂ ਹੁੰਦੀ, ਉਹ ਸਾਰੀਆਂ ਬਾਅਦ ਦੀਆਂ ਗੱਲਾਂ ਇੱਕ ਪਾਸੇ ਵੱਖਰੇ ਤੌਰ ਤੇ ਵਿਚਾਰੀਆਂ ਜਾ ਸਕਦੀਆਂ। ਪਰ ਜਿਹੜੇ ਇਹਨਾਂ ਦੀ ਧਰਨੇ ਪ੍ਰਦਰਸ਼ਨਾਂ ਦੀ ਸਿਆਸਤ ਹੈ ਉਹ ਤਾਂ ਮੈਂ ਤੁਹਾਨੂੰ ਖੋਲ ਕੇ ਦੱਸ ਦਿੱਤਾ ਕਿ ਅਸਲ ਕਾਰਨ ਮਨਦੀਪ ਜੀ ਆਹ ਨੇ ਕਿ ਧਰਨੇ ਪ੍ਰਦਰਸ਼ਨ ਜਲੰਧਰ ਦੇ ਵਿੱਚ ਇਸ ਕਰਕੇ ਕੀਤੇ ਜਾ ਰਹੇ, ਨਾਭੇ ਦੇ ਵਿੱਚ ਇਸ ਕਰਕੇ ਨਹੀਂ ਕੀਤੇ ਜਾ ਰਹੇ ਕਿਉਂਕਿ ਨਾਭੇ 'ਚ ਇਹਨਾਂ ਦੀ ਸਿਆਸਤ ਉਸ ਤਰੀਕੇ ਨਾਲ ਵਲਣੀ ਫੁੱਲਣੀ ਨਹੀਂ ਹੈ। ਜਲੰਧਰ 'ਚ ਇਹਨੂੰ ਥੋੜਾ ਸੰਜੀਵਨੀ ਮਿਲ ਜਾਣੀ ਆ, ਇਸ ਕਰਕੇ ਜਲੰਧਰ ਇਹਨਾਂ ਨੂੰ ਲੱਗਦਾ ਕਿ ਜ਼ਿਆਦਾ ਸਟੀਕ ਹੈ ਇਸ ਮਾਮਲੇ ਦੇ ਵਿੱਚ ਧਰਨੇ ਪ੍ਰਦਰਸ਼ਨ ਕਰਨ ਲਈ। ਵੈਸੇ ਵੀ ਮੇਰੇ ਖਿਆਲ ਨਾਲ ਅਕਸਰ ਸਿਆਸੀ ਪਾਰਟੀਆਂ ਵੱਲੋਂ ਅਕਸਰ ਇਹ ਕਿਹਾ ਜਾਂਦਾ ਕਿ ਜਲੰਧਰ 'ਚ ਕੁਛ ਕਰਦੇ ਆ ਨਾ ਤਾਂ ਜਾਂ ਧਰਨਾ ਦਿੰਦੇ ਆ, ਜਾਂ ਤੁਸੀਂ ਦੇ ਜਿਵੇਂ ਕਿਹਾ ਕਿ ਦੂਰੋਂ ਦੂਰੋਂ ਆ ਕੇ ਪ੍ਰੈਸ ਕਾਨਫਰੰਸ ਜਲੰਧਰ ਹੁੰਦੀ ਆ, ਇਹਦਾ ਕਾਰਨ ਇੱਕ ਇਹ ਵੀ ਹੁੰਦਾ ਨਾ ਕਿ ਮੀਡੀਆ ਕਵਰੇਜ ਵੀ ਚੰਗੀ ਹੋ ਜਾਂਦੀ ਜਲੰਧਰ ਦੇ ਵਿੱਚ। ਬਿਲਕੁਲ, ਮੀਡੀਆ ਦੀ ਹੱਬ ਹੈ ਜਲੰਧਰ, ਇੱਥੋਂ ਵੱਡੇ ਅਖਬਾਰ ਛਪਦੇ ਆ, ਮੀਡੀਆ ਹਾਊਸਿਸ ਇੱਥੇ ਹੈਗੇ ਨੇ ਔਰ ਕਵਰੇਜ ਇੱਥੋਂ ਵਧੀਆ ਹੁੰਦੀ ਆ। ਹਾਲਾਂਕਿ ਇਹ ਇਸ ਵਾਰ ਥੋੜਾ ਜਿਹਾ ਬਦਲਵਾਂ ਰੂਪ ਜ਼ਰੂਰ ਦੇਖਣ ਨੂੰ ਮਿਲਿਆ ਕਿ ਵੈਸੇ ਤਾਂ ਅਕਸਰ ਇੱਥੇ ਇੱਕ ਦੋ ਮੰਤਰੀ ਵੀ ਮਿਲ ਜਾਇਆ ਕਰਦੇ ਸੀਗੇ ਜਲੰਧਰ ਨੂੰ, ਪਰ ਇਸ ਵਾਰ ਦੁਆਬਾ ਜਿਹੜਾ ਆ ਮੰਤਰੀਆਂ ਪੱਖੋਂ ਜਿਹੜਾ ਉਹ ਸੁੱਕਾ ਸੁੱਕਾ ਜਿਹਾ ਆ। ਹਾਂ, ਇੱਕੋ ਹੀ ਮੰਤਰੀ ਆ ਸੁੰਦਰ ਸ਼ਾਮ ਅਰੋੜਾ ਜਿਹੜੇ ਨੇ ਹੁਸ਼ਿਆਰਪੁਰ ਤੋਂ, ਉਹ ਜ਼ਰੂਰ ਮੰਤਰੀ ਬਣੇ ਆ, ਬਾਕੀ ਜਿਹੜਾ ਦੂਜੇ ਮੰਤਰੀ ਸੀ ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ ਸੀਗਾ ਰਾਣਾ ਗੁਰਜੀਤ ਹੋਰਾਂ ਨੂੰ, ਤੇ ਉਸ ਤੋਂ ਬਾਅਦ ਇੱਥੇ ਸਿਆਸਤ ਉਸ ਤਰੀਕੇ ਦੀ ਨਹੀਂ ਆ। ਪਰ ਹੁਣ ਭਖਣੀ ਜ਼ਰੂਰ ਹੋ ਗਈ ਸਿਆਸਤ ਸ਼ੁਰੂ, ਹੁਣ ਜਲੰਧਰ ਨੂੰ ਲੈ ਕੇ ਜਿਹੜਾ ਉਹ ਟਾਰਗੇਟ ਕਰਨਾ ਸਿਆਸੀ ਪਾਰਟੀਆਂ ਨੇ ਜ਼ਰੂਰ ਸ਼ੁਰੂ ਕਰਤਾ। ਫਿਲਹਾਲ ਇਹਦਾ ਫਲ ਕਿੰਨਾ ਕੁ ਮਿਲਦਾ ਤੇ ਕਿਹੜੀ ਪਾਰਟੀ ਨੂੰ ਮਿਲਦਾ ਇਹ 2022 ਦੀਆਂ ਚੋਣਾਂ ਦੇ ਨਤੀਜੇ ਦੱਸਣਗੇ, ਪਰ ਇਹਨਾਂ ਸਿਆਸੀ ਪਾਰਟੀਆਂ ਦੇ ਅਸਲ ਮਨਸੂਬੇ ਕੀ ਹੈ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ, ਤੇ ਇਹ ਸਿਆਸੀ ਪਾਰਟੀਆਂ ਅਸਲ ਦੇ ਵਿੱਚ ਇਸ ਮਸਲੇ ਨੂੰ ਹੱਲ ਵੱਲ ਕਿੰਨਾ ਕੁ ਲਿਜਾਣਾ ਚਾਹੁੰਦੀਆਂ ਨੇ, ਇਸੇ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਿ ਨਾਭਾ ਛੱਡ ਕੇ ਇੱਥੇ ਆਣ ਕੇ ਪ੍ਰੋਟੈਸਟ ਕੀਤੇ ਜਾ ਰਿਹਾ ਜੀ। ਅੱਛਾ ਜਸਵੀਰ ਜੀ, ਜਦੋਂ ਵੀ ਕਿਤੇ ਗੱਲ ਹੁੰਦੀ ਆ ਕੋਈ ਮੁਲਾਜ਼ਮਾਂ ਦੀ ਗੱਲ ਹੁੰਦੀ ਆ, ਉਹਨਾਂ ਦੀ ਜਾਂ ਅਧਿਆਪਕਾਂ ਦੀ ਤਨਖਾਹ ਦੀ ਗੱਲ ਹੁੰਦੀ ਆ, ਜਾਂ ਕਿਸਾਨਾਂ ਲਈ ਕੋਈ ਪੈਕੇਜ ਦੀ ਮੰਗ ਹੁੰਦੀ ਆ, ਜਾਂ ਫਿਰ ਕਿਸਾਨਾਂ ਦੀ ਜਾਂ ਕੋਈ ਮਦਦ ਜਦੋਂ ਮੌਸਮ ਦੀ ਮਾਰ ਪੈਂਦੀ ਆ ਉਦੋਂ ਮੰਗ ਹੁੰਦੀ ਆ, ਤਾਂ ਅਕਸਰ ਇੱਕ ਦਲੀਲ ਦਿੱਤੀ ਜਾਂਦੀ ਆ ਕਿ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਆ, ਤੇ ਪਰ ਜਦੋਂ ਗੱਲ ਆਉਂਦੀ ਆ ਕਿ ਨਵੀਆਂ ਗੱਡੀਆਂ ਚਾਹੀਦੀਆਂ ਵਿਧਾਇਕਾਂ ਨੂੰ, ਸਿਕਿਉਰਿਟੀ ਵਧਾਉਣੀ ਆ, ਜਾਂ ਕੁਛ ਹੋਰ ਇਹਨਾਂ ਦੇ ਭੱਤਿਆਂ ਦੀ ਗੱਲ ਆਉਂਦੀ ਆ, ਜਾਂ ਵਿਧਾਇਕਾਂ ਦੀ ਆਪਣੀ ਤਨਖਾਹ ਦੀ ਗੱਲ ਆਉਂਦੀ ਆ, ਤਾਂ ਉਦੋਂ ਫਿਰ ਖਜ਼ਾਨਾ ਐਂ ਲੱਗਦਾ ਵੀ ਖਰਿਆ ਨੱਕੋ ਨੱਕ ਭਰਿਆ ਹੋਇਆ ਤੇ ਉੱਪਰ ਦੀ ਡੁੱਲਣ ਡਿਆ ਵਾ। ਹੁਣ ਲੱਗਦਾ ਫਿਰ ਕੋਈ ਇਹੋ ਜਿਹੀ ਐਲਾਨ ਹੋਇਆ, ਕੋਈ ਇਹੋ ਜਿਹਾ ਮੁੱਦਾ ਸਾਹਮਣੇ ਆਇਆ ਕਿ ਫਿਰ ਐਂ ਲੱਗਣ ਲੱਗ ਪਿਆ ਸ਼ਾਇਦ ਵਿਧਾਇਕਾਂ ਲਈ ਖਜ਼ਾਨਾ ਭਰਿਆ ਹੋਇਆ ਲੱਗਣ ਡਿਆ ਦੁਬਾਰਾ ਸਰਕਾਰ ਨੂੰ। ਅਸਲ ਜਿੰਨੀ ਵਾਰੀ ਵੀ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਜ਼ੁਬਾਨ ਖੋਲੀ ਹੈ ਜਾਂ ਉਹਦੇ ਮੂੰਹ ਚੋਂ ਉਰਦੂ ਫਾਰਸੀ ਦੇ ਜਿਹੜੇ ਔਖੇ ਔਖੇ ਸ਼ੇਰ ਨਿਕਲੇ ਆ, ਸ਼ਬਦ ਨਿਕਲਿਆ, ਤੇ ਜਾਂ ਇਹ ਨਿਕਲਿਆ ਕਿ ਸਾਡੇ ਤਾਂ ਪੱਲੇ ਕੱਖ ਨਹੀਂ ਆ। ਆ ਜਿਹੜਾ ਪਿਛਲਾ ਬਜਟ ਸੀਗਾ, ਪਹਿਲੀ ਵਾਰ ਇਹਦੇ ਵਿੱਚ ਮਨਪ੍ਰੀਤ ਬਾਦਲ ਨੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਕਿਹਾ ਕਿ ਹਾਂ ਹੁਣ ਜੋ ਤੁਸੀਂ ਚਾਹੁੰਦੇ ਆ ਉਹ ਆਪਾਂ ਕਰ ਦਾਂਗੇ ਕਿਉਂਕਿ ਪੈਸੇ ਹੈਗੇ ਆ। ਉਹ ਪਹਿਲੀ ਵਾਰੀ ਕਿਹਾ ਸੀਗਾ, ਪਤਾ ਨਹੀਂ ਕੇਸ ਨੀਅਤ ਨਾਲ ਕਿਹਾ ਸੀਗਾ ਕਿ ਉਸ ਤੋਂ ਬਾਅਦ ਕੋਵਿਡ ਦਾ ਦੌਰ ਸ਼ੁਰੂ ਹੋ ਜਾਂਦਾ ਤੇ ਜਿਹੜੇ ਦਾਅਵੇ ਕੀਤੇ ਸੀਗੇ ਉਹ ਵੀ ਸਾਰੇ ਫੁੱਸ ਹੁੰਦੇ ਜਿਹੜੇ ਆ ਉਹ ਨਜ਼ਰ ਆਉਂਦੇ ਆ। ਮਨਪ੍ਰੀਤ ਬਾਦਲ ਹੋਰਾਂ ਦਾ ਉਹ ਦਾਅਵਾ ਵੀ ਜਿਹੜਾ ਉਹ ਹੋ ਜਾਂਦਾ ਤੇ ਹੁਣ ਫੇਰ ਜਿੰਨੀ ਵਾਰੀ ਗੱਲ ਹੁੰਦੀ ਆ ਉਹ ਇਹੀ ਰੋਣਾ ਰੋਂਦੇ ਆ ਕਿ ਭਾਈ ਸਾਡੇ ਕੋਲ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਨੂੰ ਵੀ ਪੈਸੇ ਹੈ ਨਹੀਂ, ਅਸੀਂ GST ਦਾ ਬਕਾਇਆ ਚਾਹੁੰਦੇ ਹਾਂ ਕੇਂਦਰ ਸਰਕਾਰ ਤੋਂ, ਅਸੀਂ ਰੁਲ ਗਏ, ਅਸੀਂ ਆਹ ਹੋ ਗਿਆ, ਸਾਡਾ ਉਹ ਹੋ ਗਿਆ। ਉਹ ਸਾਰੀਆਂ ਗੱਲਾਂ ਰੋਣ ਪਿੱਟਣ ਦੁਬਾਰਾ ਫਿਰ ਸ਼ੁਰੂ ਹੋ ਜਾਂਦਾ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਮੁਲਕ ਦੇ ਵਿੱਚ ਜੇ ਮੁਲਕ ਦੀ ਰਾਸ਼ਟਰੀ ਪੱਧਰ ਤੇ 23% GDP ਹੇਠਾਂ ਡਿੱਗੀ ਆ ਤੇ ਸੂਬਿਆਂ ਨੂੰ ਵੀ COVID-19 ਨੇ ਬਹੁਤ ਇਫੈਕਟ ਕੀਤਾ ਆ, ਬਹੁਤ ਘਾਟਾ ਪਿਆ, ਸੂਬਿਆਂ ਨੂੰ ਆਪਣੇ ਖਰਚੇ ਚਲਾਉਣੇ ਔਖੇ ਹੋਏ ਆ, GST ਦਾ ਹਿੱਸਾ ਨਹੀਂ ਪਹੁੰਚਿਆ। ਆਪਾਂ ਕੱਲ ਵੀ ਜ਼ਿਕਰ ਛੇੜਿਆ ਸੀਗਾ ਕਿ ਲਗਭਗ ਜਿਹੜਾ ਉਹ 3 ਲੱਖ ਕਰੋੜ ਰੁਪਈਆ ਜਿਹੜਾ ਆ ਉਹ ਗੈਰ ਭਾਜਪਾ ਸ਼ਾਸਿਤ ਜਿਹੜੇ ਸੂਬੇ ਆ ਉਹਨਾਂ ਦਾ ਪੈਂਡਿੰਗ ਪਿਆ ਆ ਕੇਂਦਰ ਸਰਕਾਰ ਦੇ ਵੱਲ GST ਦਾ ਹਿੱਸਾ ਜਿਹੜਾ ਆ। ਤੇ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਕੋਲ ਪੈਸਾ ਹੈ ਨਹੀਂ ਉਹਨਾਂ ਨੂੰ ਦੇਣ ਲਈ,
इस करके उन्होंने कहा जाता कि तुम लोन ले लो, बाजार तो लो, RBI तो लो, तो वह मनने तैयार नहीं है सूबे। कोई शक नहीं है परिस्थितियां बहुत गंभीर ने, पर जो असी देखते हैं कि साड़ियां सरकारां, ये मैं केंद्र भी इत्थे नाल जोड़नी चाहना, भावें केंद्र की सरकार होवे ते भावें साड़ी सूबे की सरकार होवे, जो इन्होंने अपने लिए कोई सुख सुविधा लैनी होंदी आ, जो अपने सरकारी अफसरां लई कुछ खरीदना होंदा आ, ते उसे खजाने दे विच्चों पैसे भली भांत निकल आउंदे आ, जिदा कोठी झाड़ हुंदा नहीं व्याहां तो बाद, आम तौर पर बहुत पहला दौर हुंदा सीगा, हुण तां भाजी भी जिहड़ी आ उह सिद्धी स्वीट शॉप तो खरीद के वंड दित्ती जांदी, पहलां घरां च बनाई जांदी सीगी भाजी, ते उह जदों सारा कुछ हो जांदा सी व्याह निबड़ जांदा सीगा ते जिहदी पेटी जां कुछ लियांदा हुंदा सी भाजी पाउण लई भांडा वापस करना, खाली भांडा नहीं वापस करते होंगे सके, तो वो कुछ ना कुछ देंदे जरूर होंगे, तो यह कहते कोठी झाड़ आ जो बचा हुआ वह देना होंगे सो so, वो सारिया चीज़ा जीडिया इन्हों कोठी झाड़ भी इन्ना निकल आता, इन्हों सारिया जरूरत पूरी हो जाए, तो कोठी झाड़ तो बाद कह देंगे कि लोगों लिए तो है ही कख नहीं है साढ़े कोविड के दौर के इलाज लिए भी उन्ने पर्याप्त पैसे जोड़े वो कितने मिलते नजर नहीं आ रहे। हूँ की हो रहा, हुण गल चली है जदों केंद्र सरकार के खर्चों की गल करिए, पिछे जो बहुत समा नहीं होया प्रधानमंत्री नरेंद्र मोदी लिए एक जहाज खरीदया गया जिदे सारिया सुख सुविधावान जिहड़ियां वह मौजूद ने, और कहा जा रहा है कि इन बिन इहोजा जहाज जिहड़ा डोनाल्ड ट्रंप अमरीका के राष्ट्रपति कोल हैगा आ, ते तकरीबन उहो जिहे जहाज जिहड़ा प्रधानमंत्री नरेंद्र मोदी ने लिया आ, सरकार ने लिया आ उन्हां दे सफर दे लई, उह जिहड़े कहिंदे ना मैं फकीर आ झोला चुक के किसी वेले भी किहड़े पासे नूं भी तुर सकदा, इस जिहड़े साडे फकीर नूं चाहे उहनूं चौकीदार कह लो चाहे उहनूं प्रधान सेवक कह लो, उहनूं भी जिहड़ा आ इदां दा लग्जरी जहाज चाहीदा आ एक मुल्क चों दूसरे मुल्क दे विच जाण लई, जां इत्थों तक कि एक मुल्क दे विच अपने च ही एक सूबे च दूजे सूबे च जाण लई भी उहनूं इदां दा जहाज जिहड़ा चाहीदा आ, उत्थे सरकारां दे खजाने दे विच कोई कमी नहीं आ। हुण पंजाब दी गल कर लईए, खबर निकल के सामने आई है चरणजीत भुल्लर होरां ने एक रिपोर्ट छापी है, उन्होंने मुताबिक जिहड़ा आ उह पंजाब सरकार ने चंडीगढ़ जिहड़ा आ हाउसिंग बोर्ड आ उहनूं चिट्ठी लिखी है, क्योंकि हाउसिंग बोर्ड जिहड़ा आ उह राजीव गांधी चंडीगढ़ टैक्नोलॉजी पार्क जिहड़ा हैगा उत्थे तकरीबन 123 एकड़ के करीब जिहड़ी आ उह जमीन है उत्थे नवां कंपलैक्स उसार रहा आ। हुण उस कंपलैक्स दे विच पंजाब सरकार कहिंदी है कि सानूं दो टावर जिहड़े आ उह उसार के दिओ, 7-7 मंजिले वह दो टावर 7-7 मंजिले उसारे जाण, ते उन्हां दे उत्ते खर्चा किन्ना आउणा, लगभग 100 करोड़ तो वध खर्चा उन्हां टावरां दे उत्ते आउणा, उहदे विच होणा की है लगभग कहा जा रहा कि 53 दे करीब फ्लैट जिहड़े 58 दे करीब फ्लैट जिहड़े आ उह सरकारी अफसरां लई होणगे, कल्ले अफसरां दे फ्लैट नहीं होणगे, उहदे नाल उन्हां दे जिहड़े नौकर चाकर हैगे आ उन्हां लई वक्खरे फ्लैट बना के दित्ते जाणगे, मतलब अफसरां लई भी ते उन्हां दे नौकरां लई भी फ्लैट जिहड़े उह बना के चंडीगढ़ दे विच दित्ते जाणगे, ते उहदे उत्ते खर्चा कौण करेगा, पंजाब सरकार खर्चा करेगी, हालांकि किश्तां दे विच उहदे पैसे दित्ते जाणे आ, पर उस किश्तां दे पैसे दे उत्ते 12% व्याज भी लगना आ, उह व्याज किहदियां जेबां चों निकलना, तुहाडियां मेरियां जेबां दे विचों ही निकलना आ, आम लोकां दी जेब दे विचों ही निकलना। हुण इक तां इह काम करदा, हुण देखो चलाकी किन्नी वरतदी आ पंजाब सरकार, पहलां कहिंदे कि असी चिट्ठी लिखी है कि नहीं सानू नहीं चाहिए सरकारी अफसरां दे कोल चंडीगढ़ दे विच रिहायशां हैगियां, फिर चंडीगढ़ हाउसिंग बोर्ड एक चिट्ठी लिखता कि आखिरी मौका है जी सरकार नू, कहिंदा तुहाडे कोल तुसी चाहो तां दोबारा कह सकदे हो कि सानू फ्लैट चाहिए आ टावर चाहिए आ, नहीं तां इस तों बाद असी तुहानू पुछणा नहीं आ, 25-27 अप्रैल महीने दे विच ही कह दिंदी आ सरकार कि हाँ जी सानू फ्लैट चाहिए आ, नाल दी नाल एक चिट्ठी होर लिख दी जाती है कि भाई आ तो तुसी टावर सानू देने देने आ, एक टावर सानू विधायकों लिए भी बना के दो, उन्होंने विधायकों के लिए 53 फ्लैट जिहड़े आ होने चाहिए आ, मतलब विधायकों लिए भी फ्लैट खरीदने लिए पैसे हैगे आ, सरकारी अफसरों के लिए भी फ्लैट खरीदने लिए पैसे हैगे, अफसरों के नौकरों लिए भी फ्लैट बनवाने लिए पैसे हैगे आ, पर इत्थे जे किसी गरीब का घर बनाने की गल आ जाए, इत्थे किसी गरीब नूं विधवा पेंशन, बजुर्ग पेंशन, अंगहीण पेंशन इहदी गल कर लईए, जे इत्थे COVID-19 लई लोकां दे इलाज दे विच कोई सहायता देण दी गल कर लईए, उत्थे सरकार कह दिंदी साडे तां हत्थ खड़े आ क्योंकि खजाना खाली है, टैक्स आए नहीं आ, असी कुछ कर नहीं सकदे, केंद्र सरकार साडा सारा कुछ लुट के लै गया, GST दा हिस्सा सानूं वापस नहीं मिल गया, मर गया लुट गया, साडे तां पल्ले कख नहीं आ, भाई जदों आ खर्चे करदे हो उदों पैसा आउंदा कित्थों आ।
ਉਦੋਂ ਤੁਹਾਡਾ ਦਿਲ ਕਿਵੇਂ ਕਰ ਪੈਂਦਾ। ਹੁਣ ਟੱਬਰ ਦੇ ਵਿੱਚ ਜਿਹੜਾ ਮੋਰੀ ਹੁੰਦਾ ਹੈ ਨਾ ਘਰ ਦੇ ਵਿੱਚ, ਇਹ ਆਮ ਤੌਰ ਤੇ ਦੇਖਦੇ ਹਾਂ ਅਸੀਂ ਜਿਹੜਾ ਟੱਬਰ ਦਾ ਮੋਰੀ ਹੁੰਦਾ ਪਹਿਲਾਂ ਇਹ ਦੇਖਦਾ ਕਿ ਆਹ ਮੇਰੇ ਬੱਚਿਆਂ ਨੇ ਖਾ ਲਿਆ ਖਾਣਾ, ਉਹਨਾਂ ਨੂੰ ਉਹਨਾਂ ਦਾ ਢਿੱਡ ਭਰ ਗਿਆ ਆ, ਮੇਰੀ ਘਰ ਵਾਲੀ ਨੇ ਖਾਣਾ ਖਾ ਲਿਆ, ਮੇਰੇ ਛੋਟੇ ਭਰਾਵਾਂ ਨੇ ਭੈਣਾਂ ਨੇ ਖਾਣਾ ਖਾ ਲਿਆ। ਉਦੋਂ ਬਾਅਦ ਉਹ ਦੇਖਦਾ ਕਿ ਹਾਂ ਜੇ ਬਚ ਗਿਆ ਤੇ ਮੈਂ ਉਹਨਾਂ ਕ ਖਾ ਲਾਂਗਾ ਜਾਂ ਇਹਦੇ ਵਿੱਚ ਮੈਂ ਐਡਜਸਟ ਕਰ ਲਾਂਗਾ, ਜਾਂ ਮਾਂ ਬਾਪ ਹੀ ਕਹਿੰਦੇ ਕਿ ਬੱਚੇ ਢਿੱਡ ਭਰ ਲੈਣ, ਅਸੀਂ ਆਪਸ ਦੇ ਵਿੱਚ ਕੋਈ ਗੱਲ ਨਹੀਂ ਐਡਜਸਟ ਕਰ ਲਾਂਗਾ। ਇੱਥੇ ਪਤਾ ਕੀ ਹੋ ਰਿਹਾ, ਇੱਥੇ ਸਰਕਾਰ ਇਹ ਕਰਦੀ ਹੈ ਬੱਚਿਆਂ ਦਾ ਕੋਈ ਨਾ ਉਹਨਾਂ ਦਾ ਢਿੱਡ ਭਾਵੇਂ ਖਾਲੀ ਰਹਿ ਜਾਣ, ਭਾਵੇਂ ਕੋਕੜੇ ਸੁੱਕ ਜਾਣ, ਭਾਵੇਂ ਢਿੱਡ ਢੂਈ ਨਾ ਲੱਗ ਜਾਵੇ ਪਿੱਛੇ ਇਕੱਠਾ ਹੋ ਕੇ ਭੁੱਖ ਦਾ ਕਰਕੇ, ਪਰ ਸਾਡੇ ਪੇਟ ਭਰੇ ਰਹਿਣੇ ਚਾਹੀਦੇ ਆ, ਸਾਨੂੰ ਹਰ ਸੁੱਖ ਸੁਵਿਧਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਆਹ ਹਾਲ ਸਾਡੀਆਂ ਸਰਕਾਰਾਂ ਦਾ ਹੈਗਾ, ਚਾਹੇ ਕੇਂਦਰ ਦੇ ਵਿੱਚ ਹੈ ਤੇ ਚਾਹੇ ਸੂਬੇ ਦੇ ਵਿੱਚ ਹੈ, ਕੁੱਲ ਮਿਲਾ ਕੇ ਜਿਹੜਾ ਆ ਉਹ ਸਥਿਤੀਆਂ ਇੱਕੋ ਜਿਹੀਆਂ ਹੀ ਨੇ। ਉੱਥੇ ਵੀ ਕੇਂਦਰ ਸਰਕਾਰ ਇਹੀ ਕਰਦੀ ਹੈ, ਆਪਣੇ ਲਈ ਹਰ ਸੁੱਖ ਸੁਵਿਧਾ ਖਰੀਦੀ ਜਾ ਸਕਦੀ ਹੈ, ਪਰ ਜਦੋਂ ਲੋਕਾਂ ਦੀ ਵਾਰੀ ਆਉਂਦੀ ਹੈ ਤੇ ਖਾਲੀ ਭਾਂਡੇ ਖੜਕਾ ਕੇ ਦਿਖਾ ਦਿੰਦੇ ਆ ਕਿ ਭਾਈ ਸਾਡੇ ਕੋਲ ਤਾਂ ਹੈ ਹੀ ਕੱਖ ਨਹੀਂ ਆ, ਤੇ ਫਿਰ ਜੇ ਕੱਖ ਨਹੀਂ ਆ ਤੁਹਾਡੇ ਕੋਲ ਤੇ ਫਿਰ ਜਦੋਂ ਤੁਸੀਂ ਚੋਣਾਂ ਦੇ ਦਿਨਾਂ ਦੇ ਵਿੱਚ ਉਹ ਖਰਚੇ ਕਰਦੇ ਹੋ ਦਾਰੂ ਸਿੱਕੇ ਦੇ ਲਈ, ਉਹ ਖਰੀਦਣ ਦੇ ਲਈ ਵੋਟਾਂ ਪੈਸੇ ਖਰਚ ਕਰਦੇ ਹੋ, ਆ ਪਾਰਟੀਆਂ ਜਿਹੜੀਆਂ 5-5 ਕਰੋੜ ਰੁਪਇਆ ਇੱਕ ਇੱਕ ਉਮੀਦਵਾਰ ਨੂੰ ਚੋਣ ਲੜਨ ਲਈ ਦੇ ਦਿੰਦੀਆਂ ਨੇ, ਜਦੋਂ ਗੱਲ ਚੱਲਦੀ ਹੈ ਕਿ ਫਲਾਨੀ ਸਰਕਾਰ ਡੇਗਣ ਲਈ ਤੇ ਦੂਜੀ ਪਾਰਟੀ ਦੇ ਵਿਧਾਇਕ ਖਰੀਦਣ ਲਈ ਇੰਨੇ ਕਰੋੜ ਦੀਆਂ ਆਫਰਾਂ ਆ ਜਾਂਦੀਆਂ, ਉਹ ਪੈਸੇ ਭਾਜੀ ਤੁਹਾਡੇ ਕੋਲ ਕਿੱਥੋਂ ਆਏ? ਇਹ ਤੁਹਾਨੂੰ ਦੱਸਣ ਦੀ ਲੋੜ ਹੈ ਲੋਕਾਂ ਨੂੰ, ਤੇ ਲੋਕਾਂ ਨੂੰ ਪੁੱਛਣ ਦੀ ਲੋੜ ਹੈ, ਫਿਰ ਕੁਝ ਹੋ ਸਕਦਾ ਕਿ ਭਵਿੱਖ ਦੇ ਵਿੱਚ ਚੰਗਾ ਹੋਵੇ, ਨਹੀਂ ਤਾਂ ਚੱਲ ਸੋ ਚੱਲ ਤਾਂ ਭਾਈ ਹੈਗੀ ਹੈ, ਜਿੱਦਣ ਬਿਲਕੁਲ ਹੀ ਹੱਥ ਖੜੇ ਹੋ ਗਿਆ ਲੋਕਾਂ ਦੇ ਕਿ ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਫਿਰ ਲੋਕ ਆਪਣੇ ਤਰੀਕੇ ਨਾਲ ਫੈਸਲਾ ਲੈ ਲੈਣਗੇ। ਜੀ ਬਿਲਕੁਲ। ਅੱਛਾ ਇੱਕ ਮੁੱਦਾ ਹੋਰ ਬੜਾ ਗਰਮਾਇਆ ਹੋਇਆ ਬੀਤੇ ਦਿਨਾਂ ਤੋਂ, ਸੁਮੇਧ ਸਿੰਘ ਸੈਣੀ ਹੁਣਾਂ ਦਾ, ਕਿ ਕਦੇ ਉਹ ਕਿਸੇ ਅਦਾਲਤ ਜਾਂਦੇ ਆ, ਕਿਤੇ ਉਹ ਗ੍ਰਿਫਤਾਰੀ ਤੇ ਰੋਕ ਲਵਾ ਲੈਂਦੇ ਆ, ਕਿਤੇ ਜਮਾਨਤ ਅਰਜ਼ੀ ਲਾਉਂਦੇ ਆ, ਕਿਤੇ ਉਹਨਾਂ ਦੇ ਧਾਰਾ 302 ਲੱਗ ਜਾਂਦੀ ਆ। ਹੁਣ ਵੀ ਉਹਨਾਂ ਨੇ ਇੱਕ ਅਰਜ਼ੀ ਦਾਖਲ ਕੀਤੀ ਸੀ ਜਮਾਨਤ ਦੀ, ਹੁਣ ਉਹ ਸੁਣਿਆ ਰੱਦ ਹੋ ਗਈ ਆ, ਇਸ ਤੋਂ ਬਾਅਦ ਹੁਣ ਕੀ ਸੰਭਾਵਨਾ ਹੈ ਉਹਨਾਂ ਦੀ ਗ੍ਰਿਫਤਾਰੀ ਦੀ? ਸੰਭਾਵਨਾਵਾਂ ਗ੍ਰਿਫਤਾਰੀ ਦੀਆਂ ਪਹਿਲਾਂ ਵੀ ਬਣੀਆਂ ਸੀਗੀਆਂ, ਛਾਪੇਮਾਰੀਆਂ ਸਿੱਟ ਦੇ ਵੱਲੋਂ ਪਹਿਲਾਂ ਵੀ 2-3 ਥਾਵਾਂ ਤੇ ਕੀਤੀਆਂ ਗਈਆਂ ਸੀਗੀਆਂ, ਪਰ ਉਸ ਦੌਰ ਦੇ ਵਿੱਚ ਕਿਉਂਕਿ ਜ਼ਮਾਨਤ ਅਰਜ਼ੀ ਦੇ ਉੱਤੇ ਫੈਸਲਾ ਰਾਖਵਾਂ ਰੱਖਿਆ ਸੀਗਾ ਤੇ ਥੋੜਾ ਜਿਹਾ ਸੰਭਲ ਸੰਭਲ ਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਸੀਗੀ ਪੁਲਿਸ ਸਿੱਟ ਦੀ ਟੀਮ ਜਿਹੜੀ ਸੀਗੀ, ਤੇ ਹੁਣ ਜਦੋਂ ਅਦਾਲਤ 302 ਵਾਲੇ ਮਾਮਲੇ ਦੇ ਵਿੱਚ ਵੀ ਸੁਮੇਧ ਸਿੰਘ ਸੈਣੀ ਹੋਰਾਂ ਦੀ ਜ਼ਮਾਨਤ ਅਰਜ਼ੀ ਨੂੰ ਰੱਦ ਕਰਦੀ ਹੈ, ਇਹ ਕਹਿ ਕੇ ਕਿ ਮਾਮਲਾ ਬਹੁਤ ਸੰਗੀਨ ਹੈ ਤੇ ਇਸ ਮਾਮਲੇ ਦੇ ਵਿੱਚ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ, ਸੋ ਉਹਨਾਂ ਸਥਿਤੀਆਂ ਦੇ ਵਿੱਚ ਕਹਿ ਸਕਦੇ ਕਿ ਮੁਸ਼ਕਲਾਂ ਤਾਂ ਵੱਧ ਗਈਆਂ ਨੇ ਸੁਮੇਧ ਸਿੰਘ ਸੈਣੀ ਹੋਰਾਂ ਦੀਆਂ, ਗ੍ਰਿਫਤਾਰੀ ਕਿਸੇ ਸਮੇਂ ਵੀ ਹੋ ਸਕਦੀ ਆ, ਸਿੱਟ ਛਾਪੇਮਾਰੀ ਕਰਨੀ ਸ਼ੁਰੂ ਕਰ ਸਕਦੀ ਹੈ ਅੱਜ ਤੋਂ ਹੀ, ਪਰ ਮਸਲਾ ਇਹ ਹੈ ਕਿ ਸਾਡਾ ਜਿਹੜਾ ਸੰਵਿਧਾਨਕ ਢਾਂਚਾ ਆ ਉਹਦੇ ਵਿੱਚ ਭਾਵੇਂ ਕੋਈ ਆਰੋਪੀ ਹੋਵੇ ਤੇ ਭਾਵੇਂ ਕੋਈ ਹੋਵੇ ਬੇਕਸੂਰ, ਉਹਦੇ ਲਈ ਕਾਨੂੰਨੀ ਰਾਹ ਕਈ ਤਰੀਕੇ ਦੇ ਖੁੱਲੇ ਹੁੰਦੇ ਆ, ਉਹ ਕੁਝ ਨੁਕਤਿਆਂ ਦੇ ਨਾਲ ਆਪਣੀ ਗੱਲ ਆਪਣਾ ਪੱਖ ਅਦਾਲਤਾਂ ਦੇ ਅੱਗੇ ਰੱਖ ਸਕਦਾ। ਹੁਣ ਸੁਮੇਧ ਸਿੰਘ ਸੈਣੀ ਦੇ ਮਾਮਲੇ ਦੇ ਵਿੱਚ ਵੀ ਉਹਦੇ ਕੋਲ ਰਾਹ ਖੁੱਲ੍ਹਾ ਹੈ ਕਿ ਉਹ ਉੱਚ ਅਦਾਲਤਾਂ ਦੇ ਵਿੱਚ ਜਾ ਕੇ ਆਪਣੀ ਜ਼ਮਾਨਤ ਦੀ ਅਰਜ਼ੀ ਦੁਬਾਰਾ ਦੇ ਸਕਦਾ ਹੈ। ਹੁਣ ਉਹ ਅੱਗੇ ਉੱਚ ਅਦਾਲਤਾਂ ਜਿਹੜੀਆਂ ਕਿਹੋ ਜਿਹਾ ਫੈਸਲਾ ਸੁਣਾਉਂਦੀਆਂ ਨੇ ਜਾਂ ਸਰਵਉੱਚ ਅਦਾਲਤ ਕਿਹੋ ਜਿਹਾ ਫੈਸਲਾ ਸੁਣਾਉਂਦੀ ਹੈ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਉੱਤੇ, ਇਸ ਗੱਲ ਦੇ ਉੱਤੇ ਨਿਰਭਰ ਕਰਦਾ ਕਿ ਸੱਚਿਓ ਹੀ ਸੁਮੇਧ ਸਿੰਘ ਸੈਣੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ, ਕਿਉਂਕਿ ਇੱਥੇ ਇੱਕ ਵੱਡਾ ਸਵਾਲ ਇਹ ਵੀ ਹੈ ਨਾ ਕਿ ਜਦੋਂ ਅਜੇ ਜ਼ਮਾਨਤ ਅਰਜ਼ੀ ਨਹੀਂ ਦਿੱਤੀ ਗਈ ਸੀ, ਜਦੋਂ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਸੀਗਾ, ਆਪਾਂ ਚਰਚਾ ਤਾਂ ਉਦੋਂ ਵੀ ਕੀਤੀ ਸੀਗੀ ਕਿ ਭਾਈ ਹਿਮਾਚਲ ਪ੍ਰਦੇਸ਼ ਨਿਕਲਣ ਦੀ ਕੋਸ਼ਿਸ਼ ਕੀਤੀ ਸੀਗੀ ਸੁਮੇਧ ਸਿੰਘ ਸੈਣੀ ਨੇ, ਬਾਰਡਰ ਤੱਕ ਪਹੁੰਚ ਗਏ ਸੀਗੇ ਤੇ ਬਾਰਡਰ ਤੱਕ ਪਹੁੰਚ ਗਏ ਸੀ ਪਰ ਕੋਵਿਡ ਦਾ ਕਰਕੇ, ਕਿਉਂਕਿ ਬੰਦ ਕੀਤੀਆਂ ਹੋਈਆਂ ਸੀ ਸਾਰੀਆਂ ਸਰਹੱਦਾਂ, ਇਸ ਕਰਕੇ ਹਿਮਾਚਲ ਵਾਲਿਆਂ ਨੇ ਉੱਥੇ ਵੜਨ ਨਹੀਂ ਦਿੱਤਾ ਤੇ ਵਾਪਸ ਪਰਤਣਾ ਪਿਆ। ਹੁਣ ਇੱਕ ਵੱਡਾ ਅਫਸਰ ਪੁਲਿਸ ਦਾ ਮੁਖੀ ਰਹਿ ਚੁੱਕਾ ਹੋਵੇ ਸੁਮੇਧ ਸਿੰਘ ਸੈਣੀ ਵਰਗਾ ਬੰਦਾ, ਉਹਦੇ ਕੋਲ ਸਰਕਾਰੀ ਸਿਕਿਉਰਿਟੀ ਵੀ ਹੋਏਗੀ, ਉਹਦੇ ਬਾਰੇ ਸਾਰਿਆਂ ਨੂੰ ਪਤਾ ਵੀ ਹੋਏਗਾ ਸਰਕਾਰੀ ਅਧਿਕਾਰੀਆਂ ਨੂੰ, ਪਰ ਫਿਰ ਵੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਜੇ ਘੁੰਮਦਾ ਆ, ਜੇ ਉਰਾ ਪਰਾ ਹੋ ਰਿਹਾ ਆ, ਇਹਦਾ ਮਤਲਬ ਕਿਤੇ ਨਾ ਕਿਤੇ ਥੋੜਾ ਬਹੁਤਾ ਤਾਂ ਲਿਹਾਜ਼ ਵੀ ਕੀਤਾ ਜਾ ਰਿਹਾ ਹੋਏਗਾ ਨਾ, ਉਹ ਲਿਹਾਜ਼ ਕਿੰਨਾ ਕੁ ਕੀਤਾ ਜਾਂਦਾ ਆ ਇਹਦੇ ਉੱਤੇ ਵੀ ਨਿਰਭਰ ਕਰੇਗਾ ਕਿ ਸੈਣੀ ਦੀ ਗ੍ਰਿਫਤਾਰੀ ਹੁੰਦੀ ਹੈ ਜਾਂ ਇਦਾਂ ਹੀ ਮਾਮਲਾ ਲਟਕਦਾ ਲਟਕਦਾ ਅੱਗੇ ਜਾਂਦਾ ਆ। ਜੀ ਬਿਲਕੁਲ ਬਿਲਕੁਲ, ਇਹ ਜਿਹੜੀ ਗੱਲ ਤੁਸੀਂ ਕੀਤੀ ਆ, ਮੈਂ ਵੀ ਇਹ ਸੋਚ ਰਿਹਾ ਸੀ ਵੀ ਕਿ ਜੇ ਤੁਹਾਡੇ ਕੋਲ ਸਰਕਾਰੀ ਗਨਮੈਨ ਹੋਣ, ਸਾਰੀ ਪੁਲਿਸ ਤੁਹਾਡੇ ਨਾਲ ਘੱਟੋ ਘੱਟ 15-20 ਬੰਦੇ ਨਾਲ ਜਾਂਦੀ ਹੋਣ ਤੇ ਉਹਨਾਂ ਚੋਂ ਕਿਸੇ ਨੂੰ ਨਾ ਪਤਾ ਹੋਵੇ ਤੇ ਸੈਣੀ ਸਾਹਿਬ ਕਿੱਥੇ ਆ, ਫਿਰ ਤਾਂ ਔਖਾ ਆ ਕਿਸੇ ਨੂੰ ਵੀ ਲੱਭਣਾ ਮੇਰੇ ਖਿਆਲ ਨਾਲ, ਜੇ ਪੁਲਿਸ ਨਾਲ ਤੁਰੀ ਫਿਰਦੀ ਹੋਵੇ ਤੇ ਪੁਲਿਸ ਤੋਂ ਨਾ ਪਤਾ ਹੋਵੇ ਕਿ ਬੰਦਾ ਕੌਣ ਹੈ।
बहुत सारिया चीजा ने नाल दी नाल आपां इह वी तां देख ही सकदे कि सुमेध सिंह सैणी हुरी वड्डे अहुदे ते रहे आ उन्होंने उत्ते कई तरीके दीआं उंगलां उठदीआं रहीआं। इह तां चलो बलवंत सिंह मुंतालीआं वाला जिहड़ा एक केस आ जिहड़ा अदालत दे विच चल रहा आ और उस मामले च उह जिहड़े आ उन्हां दे खिलाफ एक कार्रवाई चलदी पई आ। इल्जाम तां होर बहुत वड्डे वड्डे लगदे आ, इल्जाम तां पंजाब दी जवानी नूं जिहड़ा आ ਉਹ ਇਸੇ ਤਰੀਕੇ ਨਾਲ ਇਨ ਬਿਨ ਜਿੱਦਾਂ ਬਲਵੰਤ ਸਿੰਘ ਮੁਲਤਾਨੀ ਨਾਲ ਕੀਤਾ ਇਦਾਂ ਹੀ ਪੰਜਾਬ ਦੀ ਜਵਾਨੀ ਦੇ ਉੱਤੇ ਵੀ ਤਸ਼ੱਦਦ ਕਰਨ ਦੇ ਬਹੁਤ ਸਾਰੇ ਇਲਜ਼ਾਮ ਲੱਗਦੇ ਨੇ, ਬਹੁਤ ਸਾਰੀਆਂ ਜਥੇਬੰਦੀਆਂ ਸਿੱਧੇ ਤੌਰ ਤੇ ਉਂਗਲ ਚੱਕਦੀਆਂ ਨੇ ਸੁਮੇਧ ਸਿੰਘ ਸੈਣੀ ਦੇ, ਪਰ ਬਾਵਜੂਦ ਇਹਦੇ ਕੀ ਹੁੰਦਾ ਹੈ ਸਾਡੇ ਪੰਜਾਬ ਦੀ ਇੱਕ ਵੱਡੀ ਪਾਰਟੀ ਜਿਹੜੀ ਸੱਤਾ ਦਾ ਸੁੱਖ ਵੀ ਮਾਣਦੀ ਹੈ, ਪੰਜਾਬੀਆਂ ਦੇ ਹਿੱਤਾਂ ਦੀ ਵੀ ਗੱਲ ਕਰਨ ਦਾ ਦਾਅਵਾ ਕਰਦੀ ਹੈ, ਪੰਥਕ ਹਿੱਤਾਂ ਦੀ ਵੀ ਗੱਲ ਕਰਨ ਦਾ ਦਾਅਵਾ ਕਰਦੀ ਹੈ, ਉਹ ਸੈਣੀ ਨੂੰ ਵੱਡੇ ਅਹੁਦਿਆਂ ਨਾਲ ਵੀ ਨਵਾਜਦੀ ਹੈ। ਇਕੱਲਾ ਸੁਮੇਧ ਸਿੰਘ ਸੈਣੀ ਥੋੜ੍ਹੀ ਆ, ਇਜ਼ਹਾਰ ਆਲਮ ਦੇ ਨਾਲ ਵੀ ਤਾਂ ਇਹੀ ਕੁਝ, ਇਜ਼ਹਾਰ ਆਲਮ ਦੇ ਉੱਤੇ ਕਿੱਡੇ ਕਿੱਡੇ ਆਰੋਪ ਲੱਗਦੇ ਆ। ਉਹ ਤਾਂ ਮੰਨਿਆ ਗਿਆ ਸੀਗਾ ਕਹਿੰਦੇ ਕਿ ਇੱਕ ਆਲਮ ਸੈਨਾ ਵੀ ਬਣੀ ਹੋਈ ਸੀ ਉਸ ਦੌਰ ਦੇ ਵਿੱਚ, ਉਹ ਆਲਮ ਸੈਨਾ ਕੀ ਕਰਦੀ ਸੀਗੀ ਕਿਵੇਂ ਕਰਦੀ ਸੀਗੀ ਇਹ ਦੱਸਣ ਦੀ ਲੋੜ ਥੋੜ੍ਹੀ ਹੈ। ਜਿਹੜੇ ਲੋਕ ਪੰਜਾਬ ਦੇ ਇਤਿਹਾਸ ਤੋਂ ਵਾਕਫ ਹੈ ਜਾਂ ਜਿਹੜਾ ਲੋਕਾਂ ਨੇ ਉਹ ਅੱਖੀਂ ਦੇਖਿਆ, ਉਹ ਆਪਣੇ ਗਾਂ ਪੁੱਤ ਪੋਤਿਆਂ ਨੂੰ ਇਨ ਮਿਨ ਕਹਾਣੀਆਂ ਸੁਣਾਉਂਦੇ ਆ ਘਰਾਂ ਦੇ ਵਿੱਚ ਬੈਠੇ ਕਿ ਭਾਈ ਆਲਮ ਸੈਨਾ ਆਹ ਕਰਦੀ ਸੀਗੀ, ਸੈਣੀ ਸਾਹਿਬ ਨੇ ਆਹ ਕੀਤਾ, KPS ਗਿੱਲ ਨੇ ਆਹ ਕੀਤਾ ਪੰਜਾਬ ਦੇ ਵਿੱਚ, ਜੋ ਜੋ ਜਿੱਦਾਂ ਜਿੱਦਾਂ ਵਾਪਰਿਆ ਇਹ ਪੀੜ੍ਹੀ ਦਰ ਪੀੜ੍ਹੀ ਪੰਜਾਬ ਦੇ ਵਿੱਚ ਚੱਲਦਾ ਪਿਆ। ਤੇ ਸਾਡੀਆਂ ਸਿਆਸੀ ਪਾਰਟੀਆਂ ਜਿਹੜੀਆਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦੀ ਜਿਹੜੀ ਉਹ ਗੱਲ ਕਰਦੀਆਂ ਨੇ, ਦਾਅਵੇ ਕਰਦੀਆਂ ਨੇ ਕਿ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਅਸੀਂ ਪੰਜਾਬੀਆਂ ਦੇ ਹਿਤੈਸ਼ੀ ਹਾਂ, ਅਸੀਂ ਪੰਥ ਦੇ ਹਿਤੈਸ਼ੀ ਹੈ, ਉਹ ਇਹਨਾਂ ਲੋਕਾਂ ਦੀ ਕਿੰਨੀ ਕੁ ਪੁਸ਼ਤ ਪਨਾਹੀ ਕਰਦੇ ਆ, ਕਿੰਨਾ ਕੁ ਬਚ ਬਚਾ ਕਰਦੇ ਆ, ਉਹ ਵੀ ਸਾਡੇ ਸਾਹਮਣੇ ਆ। ਤੇ ਇਹੀ ਹਾਲ ਜਿਹੜਾ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਕਾਂਗਰਸ ਦਾ ਵੀ ਇਹੀ ਹਾਲ ਆ ਤੇ ਅਕਾਲੀ ਦਲ ਵੱਲੋਂ ਵੀ ਇਹੀ ਹਾਲ ਆਪਾਂ ਦੇਖ ਸਕਦੇ ਹਾਂ। ਪਰ ਮਸਲਾ ਤਾਂ ਇਹ ਹੈ ਨਾ ਕਿ ਹੁਣ ਬਲਵੰਤ ਸਿੰਘ ਮੁਲਤਾਨੀ ਦਾ ਕੇਸ ਨਿਕਲ ਕੇ ਸਾਹਮਣੇ ਆਇਆ ਆ, ਹੁਣ ਉਹ ਪੁਸ਼ਤ ਪਨਾਹੀਆਂ ਜਿਹੜੀਆਂ ਕਿੱਥੇ ਬੋਲਦੀਆਂ ਪਈਆਂ ਨੇ, ਕੀ ਕੁਝ ਹੋਰ ਕਾਰਨ ਹੈ? ਕਿਉਂਕਿ ਇਹਦੇ ਪਿੱਛੇ ਇਹ ਵੀ ਤਾਂ ਹੋ ਹੀ ਸਕਦਾ ਨਾ ਜੇ ਉਹ ਵੱਡੇ ਵੱਡੇ ਕੇਸ ਦੱਬ ਲੈ ਗਏ, ਉਹਨਾਂ ਮਾਮਲਿਆਂ ਦੇ ਵਿੱਚ ਤੱਤੀ ਹਵਾ ਤੱਕ ਨਹੀਂ ਲੱਗਣ ਦਿੱਤੀ ਸੁਮੇਧ ਸਿੰਘ ਸੈਣੀ ਨੂੰ, ਤੇ ਇਸ ਮਾਮਲੇ ਦੇ ਵਿੱਚ ਮਸਲਾ ਇੱਥੋਂ ਤੱਕ ਕਿਉਂ ਪਹੁੰਚਾ? ਇਹ ਸਵਾਲ ਬਹੁਤ ਵੱਡਾ ਆ, ਇਹਦੇ ਪਿੱਛੇ ਭੇਤ ਵੀ ਬਹੁਤ ਵੱਡੇ ਹੋ ਸਕਦੇ ਆ। ਬਸ ਉਹ ਹੌਲੀ ਹੌਲੀ ਕਰਕੇ ਹੋ ਸਕਦਾ ਕਿ ਭਵਿੱਖ ਦੇ ਵਿੱਚ ਖੁੱਲ੍ਹਣੇ ਸ਼ੁਰੂ ਹੋ ਜਾਣ। ਜੀ ਬਿਲਕੁਲ। ਅੱਛਾ, ਪੁਲਿਸ ਦੀ ਗੱਲ ਆਪਾਂ ਕਰਦੇ ਸੀ, ਪੁਲਿਸ ਦੇ ਜਿਹੜੇ ਹੱਥ ਆ ਅੱਜ ਕੱਲ੍ਹ ਵੀ ਖੂਨ ਦਾ ਰੰਗ ਹੋ ਰਿਹਾ, ਜਿਹੜਾ ਆਪਾਂ ਕੱਲ੍ਹ ਵੀ ਇੱਕ ਖਬਰ ਤੇ ਚਰਚਾ ਕੀਤੀ ਸੀ ਜਾਂਦੇ ਜਾਂਦੇ ਕਿ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਹੈ ਬਟਾਲੇ 'ਚ, ਤੇ ਪੁਲਿਸ ਵਾਲੇ ਜਿਹੜੇ ਪੰਜ ਪੁਲਿਸ ਵਾਲੇ ਆ ਉਹਨਾਂ ਤੇ ਸ਼ੱਕ ਆ ਕਿ ਉਹਨਾਂ ਨੇ ਗੋਲੀ ਚਲਾਈ ਸੀ, ਔਰ ਨਾਮ ਵੀ ਸਿੱਧੇ ਤੌਰ ਤੇ ਆ, ਹੁਣ ਸੁਣਿਆ ਬਰਖਾਸਤ ਕਰਤੇ, ਇਸ ਤੋਂ ਇਲਾਵਾ ਹੋਰ ਕੀ ਕਾਰਵਾਈ ਹੋ ਰਹੀ ਉਹਨਾਂ ਤੇ? ਅਸਲ 'ਚ ਜਿਹੜੇ ਪੱਪੀ ਜਿਹੜਾ ਕਬੱਡੀ ਦਾ ਖਿਡਾਰੀ ਸੀ ਇੰਟਰਨੈਸ਼ਨਲ ਬਟਾਲੇ ਦਾ ਭਗਵਾਨਪੁਰੇ ਦਾ, ਉਹਨੂੰ ਕਤਲ ਕੀਤਾ ਗਿਆ 6 ਲੋਕਾਂ ਦੇ ਵੱਲੋਂ, ਜਿਹਦੇ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਪਤਾ ਲੱਗਾ ਕਿ 5 ਤਾਂ ਉਹਦੇ ਵਿੱਚੋਂ ਪੁਲਿਸ ਮੁਲਾਜ਼ਮ ਹੈਗੇ ਆ। ਹੁਣ ਉਹਨਾਂ ਨੂੰ ਇਸੇ ਕਾਰਨ ਜਿਹੜਾ ਉਹ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਹ ਡਿਊਟੀ ਤੋਂ ਡਿਸਮਿਸ ਕਰ ਦਿੱਤਾ ਗਿਆ। ਇਹ ਦਾਅਵਾ ਕੀਤਾ ਗਿਆ ਕਿ ਇਹਨਾਂ ਨੂੰ ਡਿਸਮਿਸ ਇਸ ਕਰਕੇ ਕੀਤਾ ਗਿਆ, ਹਟਾਇਆ ਤਾਂ ਕਰਕੇ ਗਿਆ ਤਾਂ ਕਿ ਇਹ ਜਿਹੜੀ ਜਾਂਚ ਆ ਉਹ ਠੀਕ ਤਰੀਕੇ ਨਾਲ ਹੋ ਸਕੇ, ਇਹ ਦਾਅਵਾ ਕੀਤਾ ਜਾ ਰਿਹਾ। ਪਰ ਮਸਲਾ ਇਹ ਹੈ ਕਿ ਠੀਕ ਹੈ, ਚੰਗੀ ਗੱਲ ਆ, ਇੰਜ ਹੀ ਹੋਣਾ ਚਾਹੀਦਾ। ਜਦੋਂ ਕਿਸੇ ਦੇ ਉੱਤੇ ਦਾਗ ਲੱਗਦੇ ਆ, ਜਦੋਂ ਕੋਈ ਏਦਾਂ ਦੀ ਕਾਰਵਾਈ ਨੂੰ ਗਤੀਵਿਧੀ ਨੂੰ ਅੰਜਾਮ ਦਿੰਦਾ ਆ ਤੇ ਉਹਨੂੰ ਉਹਦੀ ਡਿਊਟੀ ਤੋਂ ਕਿਨਾਰੇ ਕਰ ਦਿੱਤਾ ਜਾਣਾ ਚਾਹੀਦਾ ਤਾਂ ਕਿ ਉਹ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕੇ, ਕਿਉਂਕਿ ਇਹਦੇ ਨਾਲ ਇਸ ਗੱਲ ਦੀ ਉਮੀਦ ਵੱਧ ਜਾਂਦੀ ਹੈ ਕਿ ਹਾਂ ਹੁਣ ਉਹ ਆਪਣੇ ਅਹੁਦੇ ਦਾ ਗਲਤ ਇਸਤੇਮਾਲ ਨਹੀਂ ਕਰ ਪਾ ਸਕੇਗਾ, ਇਸ ਮਾਮਲੇ ਦੇ ਵਿੱਚ ਕੋਈ ਪ੍ਰਭਾਵ ਨਹੀਂ ਬਣਾ ਸਕੇਗਾ ਤੇ ਇਨਸਾਫ ਮਿਲ ਜਾਏਗਾ ਪੀੜਿਤ ਧਿਰ ਨੂੰ। ਪਰ ਇੱਥੇ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਆ ਉਹ ਡਿਸਮਿਸ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਕਿੰਨੇ ਮਾਮਲੇ ਵੱਡੇ ਵੱਡੇ ਸਾਹਮਣੇ ਆਏ, ਵੱਡੇ ਪੁਲਿਸ ਅਧਿਕਾਰੀਆਂ ਦੇ ਕਈ ਮਾਮਲਿਆਂ ਦੇ ਵਿੱਚ ਨਾਮ ਆਏ। ਨਸ਼ੇ ਦੀ ਜਦੋਂ ਗੱਲ ਚੱਲੀ ਸੀ, ਨਸ਼ੇ ਦੀ ਗੱਲ ਚੱਲਦਿਆਂ ਤਾਂ ਬਹੁਤ ਦੂਰ ਤੱਕ ਗੱਲ ਪਹੁੰਚੀ ਸੀਗੀ, ਉਦੋਂ ਤਾਂ ਉਹ ਮੈਨੂੰ ਜਗਜੀਤ ਸਿੰਘ ਦੀ ਗਜ਼ਲ ਵੀ ਚੇਤੇ ਆ ਜਾਂਦੀ ਹੈ, ਬਾਤ ਨਿਕਲੇਗੀ ਤਾਂ ਬਹੁਤ ਦੂਰ ਤੱਕ ਜਾਏਗੀ, ਉਦੋਂ ਬਹੁਤ ਦੂਰ ਤੱਕ ਗੱਲ ਗਈ ਸੀ। ਉਦੋਂ ਕਿੰਨੇ ਕੁ ਲੋਕਾਂ ਨੂੰ ਅਹੁਦੇ ਤੋਂ ਹਟਾ ਕੇ ਉਸ ਜਾਂਚ ਨੂੰ ਅੱਗੇ ਤੋਰਿਆ ਗਿਆ ਸੀਗਾ। ਜਦੋਂ ਮੰਤਰੀਆਂ ਦੇ ਉੱਤੇ ਕਿਤੇ ਕੋਈ ਗੱਲ ਆ ਜਾਂਦੀ ਹੈ, ਕਿਸੇ ਵਿਧਾਇਕ ਦੇ ਉੱਤੇ ਗੱਲ ਆ ਜਾਂਦੀ ਹੈ ਇਸ ਤਰੀਕੇ ਦੀ, ਕਿੰਨਾ ਕੁ ਉਹਨੂੰ ਉਹਦੇ ਅਹੁਦੇ ਤੋਂ ਕਿਨਾਰੇ ਤੇ ਕਰਕੇ ਜਿਹੜੀ ਆ ਉਹ ਗੱਲ ਕੀਤੀ ਜਾਂਦੀ ਹੈ। ਹੁਣ ਇਹਨਾਂ ਪੁਲਿਸ ਵਾਲਿਆਂ ਤੇ ਕਾਰਵਾਈ ਕੀਤੀ ਗਈ ਹੈ, ਫਿਰ ਵੱਡੇ ਅਫਸਰਾਂ ਦੀ ਗੱਲ ਕਰ ਲਈਏ, ਜਦੋਂ ਕੋਈ ਹੇਠਲੇ ਪੱਧਰ ਦਾ ਕਰਮਚਾਰੀ ਗਲਤੀ ਕਰਦਾ ਆ, ਹਾਲਾਂਕਿ ਮੈਂ ਸੁਰਖਰੂ ਨਹੀਂ ਕਰ ਰਿਹਾ ਇਹਨਾਂ ਪੰਜ ਪੁਲਿਸ ਮੁਲਾਜ਼ਮਾਂ ਨੂੰ, ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਏਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਆਪਾਂ ਕੱਲ ਵੀ ਕਿਹਾ ਸੀ ਏਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਬਾਕੀ ਪੁਲਿਸ ਮੁਲਾਜ਼ਮਾਂ ਨੂੰ ਕੰਨ ਹੋ ਜਾਣ ਕਿ ਭਾਈ ਜੇ ਏਦਾਂ ਦੀ ਗਲਤੀ ਅਸੀਂ ਕੀਤੀ ਤੇ ਏਦਾਂ ਦੀ ਸਜ਼ਾ ਸਾਨੂੰ ਮਿਲ ਸਕਦੀ ਹੈ, ਇਸ ਕਰਕੇ ਸੰਭਲ ਕੇ ਚੱਲਣਾ ਪਏਗਾ, ਅਹਿਤਿਆਤ ਵਰਤਣੀ ਪਏਗੀ, ਗਲਤੀ ਕਰਨ ਤੋਂ ਪਹਿਲਾਂ 100 ਵਾਰ ਸੋਚਣਾ ਪਏਗਾ ਆਪਣੇ ਭਵਿੱਖ ਦੇ ਬਾਰੇ। ਮੈਂ ਇਸੇ ਪੱਖ ਦੇ ਵਿੱਚ ਹਾਂ, ਪਰ
इन बिन कुछ गल्लां मैं इत्थे करनियां चाहुंदा कि साडियां सरकारां जिहड़ियां उहनां दे काम करन दे तरीके की है, उहदा पैटर्न की है। जदों एक बार ट्रैफिक पुलिस का मुलाजम रिश्वत मंगदा फड़िया गया, मनप्रीत बादल ने लाइव होके उन्हें सामने लिया, वह माफिया मंगता रहा, तो उन्होंने कहा कि भाई तेनों माफ नहीं करना, तो उसके ऊपर कार्रवाई करने की गल चली, बड़ा हो हल्ला मचा उस मामले के, बल्ले बल्ले हुई मनप्रीत बादल की। उही मनप्रीत बादल जो करण अवतार सिंह होरां नाल पंगा पैंदा आ, जो कैबिनेट दे वल्लों मता पास कर दिता जाता कि असी इहदी मीटिंग दे विच नहीं बैठना, जे इस मीटिंग च इह बैठा होगा यह सारी कैबिनेट का मता है, उदों कहिंदे इन्हें माफ़ी तीन बारी मांग ली है, असी इहनूं माफ़ कर दिंदे आ। जाने कि वड्डा अफसर गलती करदा आ ते उहदी गलती नूं किसे होर तरीके नाल लिया जांदा, जो हेठले कर्मचारी गलती करदे आ ते उहनां नूं किसे होर तरीके नाल डील किया जाता है। मैं कहना जो कार्रवाई इन्हां छोटे पुलिस मुलाजमां ते की गई है ना, इन बिन जे भावें वड्डा अफसर है, भावें वड्डा पुलिस अधिकारी है, भावें मंत्री है, भावें विधायक है, जे इदां ही कार्रवाइयां उन्हां दे उत्ते कीतियां जाण, इदां ही किसी मामले दे विच फसण तों बाद उन्हां नूं अहुदे तों किनारे ते करके जांच की जाए, तो साडा तां पूरा कह सकदे सिस्टम ही सुधर सकदा है। बस यही चीज़ करदे नहीं है, वह कहिंदे हुंदे ना गरीब की वहुटी तो सब की भाबी, जे कोई छोटा कर्मचारी जां छोटा व्यक्ति जिहड़ा आ उह गलती करदा है तो उहदी गलती तां नज़र आ जाती है, उत्थे तां कार्रवाइयां किदां करनियां ने, कानूनी नुक्ते किहड़े होने चाहिए वह भी सारे नज़र आ जाते, पर वड्डियां नूं बचा के रखा जाता, वड्डे मगरमच्छां नूं जिहड़ा उह बचा के रखा जाता। मैं फिर कहना इन्हां दे उत्ते सख्त कार्रवाई होनी चाहिए, इन्हां पुलिस मुलाजमान दे उत्ते बचने नहीं चाहिए, टंगे जाने चाहिए आ, और उदाहरण होनी चाहिए है कि की इदां दी गलती करन तों बाद भविख च कोई पुलिस वाला बच जाएगा, कुछ इदां दा होना चाहिए ताकि बाकियां नूं कन्न होण, पर सरकार नूं इदां दा हर मामले च कदम चुकना पएगा, तो मैनूं लगता है कि उही दुरुस्त होएगा सिस्टम सुधरन की फिर उम्मीद आपां कर सकते, नहीं तो पहला भी देखा है इदां ही छोटे कर्मचारियों के पहला कार्रवाई करके गोंगलुआं तो मिट्टी झाड़ दी जाती सी, इदां ही अगे भी भविख दे विच हो सकता है। थोड़ा जिहा सरकार जी जिहड़ी है साडी ना उहनूं अपने वल भी देखना चाहिए कि असी जे कोई गलती करते हैं कि उहदे विच भी इदां दी जिहड़ी सख्ती वरती जाती है जां नहीं वरती जाती है। ये बहुत लाजमी चीज़ा ने, जे इदां दीआं चीज़ां होण लग पैण ते उम्मीद कर सकते हैं साडा सिस्टम सुधर जाएगा, पर उम्मीद है, पर जिनी वारी उम्मीद जताई है ये उम्मीद बहुत ही पूरी होंगी नज़र जी नहीं आई। घट्टो घट मनदीप जी आप जो बाहरले मुल्क है विकसित मुल्क है उन्होंने को उम्मीदा भी रखते हैं, वो उम्मीदा पूरिया भी होंगे, तुम तो हूँ कनेडा दे देख भी लिया कि सरकार किमें काम कर दी, इतने भी पत्रकारी की है, तुम पंजाब इतने दिया सरकार का सिस्टम भी देख लिया कि यह किमें काम कर दया ने, सियासत साड़ी कि होंगी उत्थे कि होंगी, चोणा इतने किदा दियाँ होंदिया, तो उन्हां विकसित मुल्कां दे विच चोणां किदां दीआं होंदियां ने, वह सारा सिस्टम तुसीं घोख वाच रहे हो। तो चोणां दी गल मैं तां कीती, हुण गल चल पई है जे चोणां दी, तो मैनूं लगता है कि ऐन गवांढ च तां तुहाडे चोणां दी तैयारी फुल तरीके नाल चलदी पई है, अमरीका च नवंबर महीने च राष्ट्रपति दीआं चोणां होणियां ने, माहौल की है उत्थे, मेरा ख्याल है कि वी आपां अपने दर्शकां नूं दस दईए कि की परिस्थितियां ने, किदां दा सियासी माहौल भखिया होया, तो किन्ना कु फर्क है साडे इत्थे भारत जां पंजाब दी सियासत दा ते अमरीका दी सियासत दा। जी असल च मेरे ख्याल जिथे जिथे भी सज्जे पक्षी सियासत बहुती ज्यादा होंगी है, जां जिथे कट्टरता वाली सियासत होंगी है, उत्थे शायद माहौल बहुता वधिया नहीं रहिंदा। अमेरिका च भी अजकल इहो जिहा हाल होया, और जे तुसीं देखोगे अखबारां चक के अमेरिका दियां, जे तुसीं ऑनलाइन खोल के देखोगे, और जिहो जिहा तस्वीरां अजकल दियां अमेरिका दियां तुहाडे सामने आउणगियां, मेरे ख्याल नाल तुसीं यकीन भी नहीं करोगे कि इह उही अमेरिका आ जिहदी कल्पना कोई करदे हुंदे सी, जां जिथे असी जिन्हों महाशक्ति कहिंदे सी, जां हर व्यक्ति जिहड़ा दुनिया का वह अमेरिका जाण दी इक वार घूमण दी जां उत्थे रहण दी खास रखदा, उत्थे गड्डियां साड़ियां जा रहीआं ने, बिल्डिंगां नूं अग लाई जा रही आ, इक दूजे ते पत्थरां, पुलिस दीआं झड़पां लोकां नाल, फिर लोग आपस दे विच कोई ट्रंप समर्थक आ कोई विरोध आ उह सड़कां ते लड़ रहे ने, गोलियां चल रहीआं ने, और बीते 25 अगस्त की गल आ उत्थे एक प्रदर्शनकारी जिहड़ा वा, क्योंकि अमेरिका दे विच हथियारां दी बड़ी खुल आ, लोग उत्थे आम हथियार रखते ने, और एक प्रदर्शनकारी जो कि ट्रंप पक्षी दस्या जा रहा, वह 17 साल का एक नौजवान सीगा जिन्हों असी नाबालिग कहिंदे आ, वह एक बकायदा बंदूक लेके वह सड़क के उत्ते घूम रहा सी, और जदों उहदी कुछ प्रदर्शनकारी नाल टक्कर हो गई तां उहने उत्थे गोली चला दित्ती ते 2 लोकां दी उत्थे मौत हो गई। सो इस तरह दे, और कल राष्ट्रपति साहब जिहड़े ट्रंप साहब आ जिहनूं पंजाबी अपने सरपंच साहब भी कह दिंदे आ, जदों उहनां नूं पुछया गया तो कहिंदे वी
ਉਹਨੂੰ ਤਾਂ ਉਹਨਾਂ ਨੇ ਬਚਾਅ ਕੀਤਾ ਉਸ ਗੋਲੀ ਚਲਾਉਣ ਵਾਲੇ ਮੁੰਡੇ ਦਾ, ਕਹਿੰਦੇ ਵੀ ਨਹੀਂ ਤਾਂ ਉਹਨੂੰ ਮਾਰ ਦੇਣਾ ਸੀ। ਸੋ ਇਸ ਤਰ੍ਹਾਂ ਦੀ ਇਸ ਵਕਤ ਨਫ਼ਰਤ ਦੀ ਉੱਥੇ ਪੂਰੀ ਤਰ੍ਹਾਂ ਰਾਜਨੀਤੀ ਹੋ ਰਹੀ ਹੈ, ਬਹੁਤ ਹਾਲਾਤ ਇਸ ਵਕਤ ਅਮਰੀਕਾ ਦੇ ਮੇਰੇ ਖਿਆਲ ਨਾਲ, ਜਿੰਨੀ ਕੁ ਮੇਰੀ ਉਮਰ ਹੈ ਜਾਂ ਜਿੰਨੀ ਕੁ ਮੇਰੀ ਸੂਰਤ ਹੈ, ਇੰਨੇ ਖਰਾਬ ਹਾਲਾਤ ਕਿਸੇ ਚੋਣਾਂ 'ਚ ਅਮਰੀਕਾ ਦੇ ਨਹੀਂ ਹੋਣਗੇ ਜਿੰਨੀ ਉੱਥੇ ਪਹਿਲਾਂ ਕੋਰੋਨਾ ਵਾਇਰਸ ਨੇ ਤਬਾਹੀ ਮਚਾਈ, ਔਰ ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਨਸਲੀ ਹਿੰਸਾ ਦੇ ਖਿਲਾਫ ਜਾਂ ਨਸਲੀ ਨਫ਼ਰਤ ਆ ਇਹਦੇ ਖਿਲਾਫ ਹੁਣ ਤੱਕ ਜੋ ਅਮਰੀਕਾ ਵਿੱਚ ਹੋ ਰਿਹਾ, ਮੇਰੇ ਖਿਆਲ ਨਾਲ ਬਹੁਤ ਇਸ ਵਕਤ ਚੋਣਾਂ ਦਾ ਜਿਹੜਾ ਸਭ ਤੋਂ ਗਰਾਵਟ ਵਾਲਾ ਸਮਾਂ ਅਸੀਂ ਅਮਰੀਕਾ ਦਾ ਦੇਖ ਰਹੇ ਹਾਂ, ਜਿੰਨੀ ਉੱਥੇ ਨਫ਼ਰਤ ਆ ਔਰ ਸਾਰਾ ਕੁਛ ਹੋ ਕੀ ਰਿਹਾ। ਇਹ ਕਈ ਵਾਰ ਟਰੰਪ ਵੱਲੋਂ ਵੀ ਇਹੋ ਜਿਹਾ ਟਰੰਪ ਤੇ ਵੀ ਸ਼ੱਕ ਜਤਾਇਆ ਜਾ ਰਿਹਾ ਕਿ ਸ਼ਾਇਦ ਉਹ ਆਪਣੇ ਹੱਕ ਦੇ ਵਿੱਚ ਆਪਣੇ ਜਿਹੜੇ ਹੱਕ ਦੇ ਬੰਦੇ ਆ ਉਹਨਾਂ ਨੂੰ ਜ਼ਿਆਦਾ ਐਕਟਿਵ ਕਰਨ ਲਈ ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਉਤਸ਼ਾਹਿਤ ਵੀ ਕਰ ਦਿੰਦੇ ਨੇ, ਉਹਦੇ ਕਰਕੇ ਵੀ ਇਹ ਚੀਜ਼ਾਂ ਹੋ ਰਹੀਆਂ। ਸੋ ਇਸ ਵਕਤ ਅਮਰੀਕਾ ਦੀਆਂ ਸੜਕਾਂ ਉੱਤੇ ਜਿਹੜੀ ਆ ਉਹ ਹਿੰਸਾ ਹੋ ਰਹੀ ਆ, ਔਰ ਮੇਰੇ ਖਿਆਲ ਨਾਲ ਮੈਂ ਤੁਹਾਨੂੰ ਫੇਰ ਇਹ ਕਹਿੰਦਾ ਜੇ ਤੁਸੀਂ ਅਖਬਾਰਾਂ ਕੱਢ ਕੇ ਦੇਖੋਗੇ ਜਾਂ ਉੱਥੇ ਦੀਆਂ ਆਨਲਾਈਨ ਚੀਜ਼ਾਂ ਦੇਖੋਗੇ ਤਾਂ ਤੁਹਾਨੂੰ ਮੇਰੇ ਖਿਆਲ ਨਾਲ ਯਕੀਨ ਵੀ ਨਹੀਂ ਹੋਣਾ ਕਿ ਅਮਰੀਕਾ ਦੀਆਂ ਸੜਕਾਂ ਨੇ। ਹੋ ਸਕਦਾ ਕਿ ਇਹੀ ਲੱਗੇ ਕਿ ਸ਼ਾਇਦ ਭਾਰਤ ਦੀਆਂ ਚੋਣਾਂ ਨੇ, ਕਿਉਂਕਿ ਤਕਰੀਬਨ ਪਰਿਸਥਿਤੀਆਂ ਇੱਥੇ ਵੀ ਚੋਣਾਂ ਦੇ ਵਿੱਚ ਏਦਾਂ ਦੀਆਂ ਬਣਦੀਆਂ ਨਜ਼ਰ ਆਉਂਦੀਆਂ ਨੇ। ਪਰ ਇੱਕ ਚੀਜ਼ ਜ਼ਰੂਰ ਮੈਂ ਅਕਸਰ ਸੋਚਦਾ ਹੁੰਦਾ ਕਿ ਸ਼ਾਇਦ ਭਾਰਤ ਦੀ ਰਾਜਨੀਤੀ ਤੋਂ ਟਰੰਪ ਸਾਹਿਬ ਨੇ ਬਹੁਤ ਕੁਝ ਸਿੱਖ ਲਿਆ। ਜੀ ਹੋ ਸਕਦਾ ਹੈ, ਕਿਉਂਕਿ ਦੋਸਤੀ ਵੀ ਬਹੁਤ ਗੂੜੀ ਹੈ ਨਾ ਇੱਧਰ ਭਾਰਤ ਦੇ ਨਾਲ, ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਕੁਝ ਨੁਕਤੇ ਇੱਕ ਦੂਜੇ ਨਾਲ ਸਾਂਝੇ ਤਾਂ ਜ਼ਰੂਰ ਕਰਦੇ ਹੋਣਗੇ ਸੱਤਾ 'ਚ ਆਉਣ ਦੇ ਲਈ ਜਾਂ ਸੱਤਾ 'ਚ ਬਣੇ ਰਹਿਣ ਲਈ। ਇੱਕ ਗੱਲ ਮੈਂ ਜ਼ਰੂਰ ਕਰਨੀ ਚਾਹੁੰਦਾ ਸੀਗਾ, ਪਿਛਲੇ ਦਿਨਾਂ 'ਚ ਕੁਝ ਸਰਵੇ ਨਿਕਲ ਕੇ ਸਾਹਮਣੇ ਆਏ ਸੀ, ਜਿਹੜੇ ਸਰਵੇ ਦੱਸਦੇ ਪਏ ਸੀਗੇ ਕਿ ਇਸ ਵਾਰ ਪਰਿਸਥਿਤੀਆਂ ਜਿਹੜੀਆਂ ਟਰੰਪ ਦੇ ਪੱਖ ਦੇ ਵਿੱਚ ਬਣਦੀਆਂ ਨਜ਼ਰ ਨਹੀਂ ਆ ਰਹੀਆਂ ਸਿਆਸੀ ਤੌਰ ਤੇ ਦੁਬਾਰਾ ਫਿਰ ਤੋਂ ਉਹਨਾਂ ਦੇ ਰਾਸ਼ਟਰਪਤੀ ਬਣਨ 'ਚ। ਜੋ ਬਿਦੇਨ ਪਤਾ ਲੱਗਾ ਸੀਗਾ ਕਿ ਥੋੜ੍ਹਾ ਜਿਹਾ ਜ਼ਿਆਦਾ ਹਾਵੀ ਇਸ ਵੇਲੇ ਨਜ਼ਰ ਆ ਰਿਹਾ। ਜੀ ਅਕਸਰ ਸਰਵੇ ਇੱਥੇ ਹੁੰਦੇ ਰਹਿੰਦੇ ਆ ਜੀ, ਕਿਉਂਕਿ ਹੁਣ ਤਕਰੀਬਨ 60 ਕੁ ਦਿਨ ਦੇ ਆਸ ਪਾਸ ਦਾ ਸਮਾਂ ਜਿਹੜਾ ਚੋਣਾਂ 'ਚ ਰਹਿ ਗਿਆ ਵਾ, ਤੇ ਹਾਲੇ ਤੱਕ ਜਿਹੜੀ ਆ ਜੋ ਬਾਈਡਨ ਨੂੰ ਕਾਫੀ ਬੜਤ ਮਿਲੀ ਹੋਈ ਆ ਡੈਮੋਕ੍ਰੇਟਿਕ ਨੂੰ, ਕਿਉਂਕਿ ਟਰੰਪ ਦੇ ਖਿਲਾਫ ਕਾਫੀ ਲੋਕ ਨੇ, ਕਿਉਂਕਿ ਇੱਕ ਤਾਂ ਕੋਰੋਨਾ ਵਾਇਰਸ ਨੂੰ ਜਿਹੜਾ ਨਾ ਰੋਕਣ ਦਾ ਮਾਮਲਾ ਹੈ, ਕਿਉਂਕਿ ਕੋਰੋਨਾ ਵਾਇਰਸ ਦੇ 6 ਮਿਲੀਅਨ ਤੋਂ ਵੱਧ ਕੇਸ ਆ ਗਏ ਆ, ਲਗਭਗ 1,84,000 ਦੇ ਕਰੀਬ ਲੋਕਾਂ ਦੀ ਮੌਤ ਹੋ ਚੁੱਕੀ ਆ। ਸੋ ਬਹੁਤ ਵੱਡਾ ਜਾਨੀ ਤੇ ਮਾਲੀ ਨੁਕਸਾਨ ਅਮਰੀਕਾ ਦਾ ਜਿਹੜਾ ਸਾਰੀ ਦੁਨੀਆ ਤੋਂ ਵੱਧ ਉੱਥੇ ਹੋਇਆ। ਸੋ ਇਸ ਕਰਕੇ ਵੀ ਕਿਤੇ ਨਾ ਕਿਤੇ ਲੋਕ ਨਾਰਾਜ਼ ਸੀਗੇ। ਦੂਜੇ ਪਾਸੇ ਜਿਹੜਾ ਕਾਲਾ ਭਾਈਚਾਰਾ ਹੈ ਜਾਂ ਨਸਲੀ ਨਫ਼ਰਤ ਦਾ ਸ਼ਿਕਾਰ ਹੋ ਰਿਹਾ, ਉਹ ਵੀ ਉਹਦੇ ਖਿਲਾਫ ਨੇ, ਔਰ ਹੋਰ ਜਿਹੜੇ ਪ੍ਰਵਾਸੀ ਨੇ, ਕਿਉਂਕਿ ਪ੍ਰਵਾਸੀਆਂ ਖਿਲਾਫ ਵੀ ਬਹੁਤ ਸਖ਼ਤ ਕਾਨੂੰਨ ਬਣਾਏ ਜਾ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਅੰਦਰੋਂ ਅਰਦਾਸਾਂ ਕਰ ਰਹੇ ਨੇ ਕਿ ਟਰੰਪ ਸਾਹਿਬ ਕਿਤੇ ਨਾ ਕਿਤੇ ਹਾਰ ਜਾਣ ਤਾਂ ਕਿ ਉਹਨਾਂ ਸੁੱਖ ਦਾ ਸਾਹ ਆਵੇ, ਕਿਉਂਕਿ ਪਤਾ ਨਹੀਂ ਇਹਨਾਂ ਨੇ ਕਦੋਂ ਕਿਹੜਾ ਕਾਨੂੰਨ ਬਣਾ ਦੇਣਾ। ਸੋ ਜਿਹੜੇ ਸਰਵੇ ਆ ਉਹ ਕਾਫੀ ਇਹਨਾਂ ਦੇ ਖਿਲਾਫ ਜਾ ਰਹੇ ਨੇ। ਖੈਰ ਹੋਰ ਜੋ ਵੀ ਅਪਡੇਟਸ ਹੋਣਗੀਆਂ ਇਲੈਕਸ਼ਨ ਦੀਆਂ ਉਹ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਇੰਨਾ ਹੈ ਕਿ ਜਿਹੜਾ ਤਾਜ਼ਾ ਸਰਵੇ ਆਇਆ ਸੀ ਉਹਦੇ ਵਿੱਚ ਇਹ ਸੀ ਕਿ 52% ਤੋਂ ਵੱਧ ਜਿਹੜੇ ਲੋਕ ਆ ਉਹ 52.5% ਉਹ ਇਸ ਵਕਤ ਬਾਈਡਨ ਦੇ ਹੱਕ 'ਚ ਆ, ਜਦਕਿ 43.5% ਜਿਹੜੇ ਲੋਕ ਆ ਉਹ ਟਰੰਪ ਦੇ ਹੱਕ 'ਚ ਆ। ਲਗਭਗ 9 ਅੰਕ ਦਾ ਫਰਕ ਨਾਲੋਂ ਜਿਹੜੇ ਬਾਈਡਨ ਨੇ ਅੱਗੇ ਚੱਲ ਰਹੇ ਆ। ਬਾਕੀ ਅਸੀਂ ਇੱਥੋਂ ਨਜ਼ਰ ਬਣਾ ਕੇ ਰੱਖਾਂਗੇ ਤੇ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਖੈਰ ਜਸਵੀਰ ਜੀ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ, ਕੱਲ੍ਹ ਫਿਰ ਮਿਲਾਂਗੇ ਆਪਾਂ। ਅੱਜ ਖਾਸ ਖਾਸ ਖ਼ਬਰਾਂ ਤੇ ਕਾਫੀ ਚਰਚਾ ਕੀਤੀ ਔਰ ਖਾਸ ਕਰਕੇ ਪੰਜਾਬ ਦੀਆਂ ਖ਼ਬਰਾਂ ਤੇ ਤੁਸੀਂ ਕਾਫੀ ਵਿਸਥਾਰ ਨਾਲ ਜਾਣਕਾਰੀ ਦਿੱਤੀ, ਚਾਨਣਾ ਪਾਇਆ। ਸੋ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਮਨਦੀਪ ਜੀ। ਜੀ ਸੋ ਇਹ ਸਨ ਮੇਰੇ ਸਹਿਯੋਗੀ ਜਸਵੀਰ ਜੀ, ਜਿਨ੍ਹਾਂ ਨੇ ਖਾਸ ਪੰਜਾਬ ਦੀ ਸਿਆਸਤ ਤੇ ਜਿਹੜੀ ਸਾਡੇ ਨਾਲ ਚਰਚਾ ਕੀਤੀ ਔਰ ਬਹੁਤ ਹੀ ਖਾਸ ਖਾਸ ਖ਼ਬਰਾਂ ਤੇ ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ, ਤਸਵਰਾ ਕੀਤਾ। ਸੋ ਇਸੇ ਤਰ੍ਹਾਂ ਅਸੀਂ ਫਿਰ ਕੱਲ੍ਹ ਨੂੰ ਹਾਜ਼ਰ ਹੋਵਾਂਗੇ, ਕੱਲ੍ਹ ਫਿਰ ਕਰਾਂਗੇ ਖਾਸ ਖਾਸ ਖ਼ਬਰਾਂ ਤੇ ਚਰਚਾ। ਜਦ ਤੱਕ ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ TV ਪੰਜਾਬ।